दोवां मुल्कां दे कौमी झंडियां नूं सलामी दित्ती जांदी है। वागे दे आर पार फौजी बिगलां दी आवाज, रुखां उत्ते चहचहाउंदे गीत गाउंदे ते अठखेलियां करदे पंछी मनुख नूं प्रेम प्यार नाल एक थां ते बैठ के जिंदगी नूं मानण दा पैगाम पै दिंदे हन। दोवां मुल्कां दे सैनिक अपने सीनियां दा जोर ला के अपने कदम उभार के अपनी परेड दा प्रदर्शन करदे हन।
पैगाम सुनावण विचों प्यार दी खुशबू आवे जुल्मां नूं जंदरे लावण तेरा बस दा रवे हर वेला तेरा बस दा रवे हर वेला मंगो मिलके दुआवां सारे मुक जावण कुप अंधियारे जदों होवण दर्शन दीदारे हथी प्यार दे दीवे बालन मथे टेकन दिल नू संभालन ओदो कट जावन दुख सारे जदो होवन दर्शन दीदारे डॉक्यूमेंट्री साड़ी दुनिया भर के सिखां दी पाकिस्तान विचले गुरुद्वारियां दे दर्शन दीदारियां दी ओ ख्वाहिश पूरी करन दी एक निमाणी जिही कोशिश है जिसका इजहार हर सिख हर रोज अपनी अरदास विच करदा है। साड़ी दुआ है कि रब सच्चा दुनिया के हर सिख की एक ख्वाहिश हकीकी तौर पर भी पूरी करे ते ओ एक दिन आप गुरु नानक साहब की पवित्र धरती से आके अपन अखा नाल दर्शन दिदारे कर उन्होंने चरण छो प्राप्त धरती की धूड़ अपने मथे ते लगाउन दा सुभाग प्राप्त कर दर्शन दिदारे। सिख धर्म के बानी गुरु नानक देव जी का जन्म सन 1469 ईस्वी विच होया। जन्म का दिन देसी कैलेंडर के हिसाब नाल कुछ मानतावां अनुसार 20 विसाख दा सी ते कुछ अनुसार कत्तक दी पूर्णमाशी दा सी जो अक्सर ईस्वी कैलेंडर के 11वें महीने नवंबर विच ही आउंदा है। उन्हां दा जन्म स्थान जिसनूं अजकल ननकाणा साहिब कहा जाता है उदों राय पोए की तलवंडी अखवाउंदा सी। राय बलाक जो पट्टी खानदान नाल ताल्लुक रखता सी इस इलाके का जागीरदार सी। गुरु नानक देव जी के पिता का नाम मेहता कालू सी अते माता का नाम माता तृप्ता सी। वो अपने माता पिता के इको एक पुत्र सन। उन्हां दी एक वड्डी भैण सी जिसका नाम बेबे नानकी सी। जिस घर विच उन्हां दा जन्म होया उस थां उत्ते अजकल गुरद्वारा जन्म स्थान सुशोभित है। ननकाणा साहिब अजकल पाकिस्तानी पंजाब दे जिला शेखूपुरा विच पैंदा है अते लाहौर शहर तों कोई 2 घंटे दे बस दे सफर दे फासले ते है। आओ हुण आप जी नूं गुरु नानक साहिब दी पवित्र याद नाल जुड़े इतिहासक गुरुद्वारियां दे दर्शन दीदारे करवाइए। सतगुरु नानक प्रगटिया मिट्टी धुंद जग चानण हुआ ज्यों कर सूरज निकलिया तारे छुपे अंधेर पलोआ। गुरुद्वारा साहिब जन्म स्थान सरगी दे सूरज दियां पहलियां किरणां विच इशनान करदा होया
ਇਹ ਗੁਰਦੁਆਰਾ ਜਨਮ ਸਥਾਨ ਦਾ ਬਾਹਰੀ ਵੱਡਾ ਗੇਟ ਹੈ। ਸ਼ਹਿਰ ਦੇ ਤਿੰਨ ਪਾਸਿਆਂ ਤੋਂ ਸਾਹਮਣਿਓ ਸੱਜਿਓ ਤੇ ਖੱਬਿਓ ਆ ਰਹੀਆਂ ਸੜਕਾਂ ਇਸ ਗੇਟ ਤੇ ਆ ਕੇ ਮਿਲਦੀਆਂ ਹਨ ਤੇ ਇਹਨਾਂ ਤਿੰਨਾਂ ਸੜਕਾਂ ਰਾਹੀਂ ਆ ਰਹੇ ਸ਼ਰਧਾਲੂ ਇਸ ਗੇਟ ਰਾਹੀਂ ਗੁਰਦੁਆਰਾ ਸਾਹਿਬ ਵਿੱਚ ਦਾਖਲ ਹੋ ਸਕਦੇ ਹਨ। ਹੁਣ ਤੁਸੀਂ ਗੁਰਦੁਆਰਾ ਜਨਮ ਸਥਾਨ ਦਾ ਅੰਦਰੂਨੀ ਮੁੱਖ ਦੁਆਰ ਦੇਖ ਰਹੇ ਹੋ ਜਿਸ ਰਾਹੀਂ ਸੰਗਤਾਂ ਮੱਥਾ ਟੇਕਣ ਲਈ ਗੁਰੂ ਘਰ ਵਿੱਚ ਦਾਖਲ ਹੁੰਦੀਆਂ ਹਨ। ਇਸ ਵੇਲੇ ਗੁਰੂ ਘਰ ਦੇ ਨਨਕਾਣਾ ਨਿਵਾਸੀ ਸੇਵਾਦਾਰ ਭਾਈ ਈਸ਼ਰ ਸਿੰਘ ਜੀ ਮੁੱਖ ਦੁਆਰ ਰਾਹੀਂ ਬਾਹਰ ਆ ਰਹੇ ਹਨ। ਇਸ ਵੇਲੇ ਸਾਡੀਆਂ ਨਜ਼ਰਾਂ ਸਾਹਮਣੇ ਬਾਹਰੀ ਸੜਕ ਨਾਲ ਲੱਗਦੇ ਵੱਡੇ ਗੇਟ ਤੇ ਅੰਦਰੂਨੀ ਮੁੱਖ ਦੁਆਰ ਵਿਚਕਾਰਲੇ ਖੂਬਸੂਰਤ ਪਾਰਕ ਦਾ ਨਜ਼ਾਰਾ ਹੈ ਤੇ ਅਸੀਂ ਪਾਰਕ ਵਿੱਚ ਲੱਗੇ ਫੁਹਾਰੇ ਨੂੰ ਦੇਖ ਰਹੇ ਹਾਂ। ਇਸ ਦਿਲਕਸ਼ ਫੁਹਾਰੇ ਦੀਆਂ ਠੰਡੀਆਂ ਫੁਹਾਰਾਂ ਇੱਕ ਪਾਸੇ ਗੁਰਦੁਆਰੇ ਦੀ ਖੂਬਸੂਰਤੀ ਵਿੱਚ ਵਾਧਾ ਕਰਦੀਆਂ ਹਨ ਤੇ ਦੂਜੇ ਪਾਸੇ ਮਾਹੌਲ ਨੂੰ ਰਮਣੀਕ ਬਣਾਉਂਦੀਆਂ ਹਨ। ਗੁਰਦੁਆਰਾ ਜਨਮ ਸਥਾਨ ਦੀ ਪੁਰਾਤਨ ਇਤਿਹਾਸਕ ਇਮਾਰਤ ਦਾ ਸਾਹਮਣਾ ਹਿੱਸਾ ਇਸ ਵੇਲੇ ਆਪ ਦੀਆਂ ਨਜ਼ਰਾਂ ਦੇ ਸਾਹਮਣੇ ਹੈ। ਇਹ ਇਮਾਰਤ ਤਿੰਨ ਮੰਜ਼ਿਲਾ ਹੈ। ਮੁੱਖ ਦੁਆਰ ਦੇ ਦੋਵੇਂ ਪਾਸੇ ਕਮਰੇ ਬਣੇ ਹੋਏ ਹਨ। ਇਹ ਇਮਾਰਤ 1819-20 ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਵਿੱਚ ਮਹਾਰਾਜਾ ਦੀ ਇੱਛਾ ਅਨੁਸਾਰ ਬਣੀ ਸੀ। ਗੁਰਦੁਆਰਾ ਜਨਮ ਸਥਾਨ ਦਾ ਸਰੋਵਰ ਸਾਹਿਬ ਜੋ ਇਸ ਵੇਲੇ ਖਾਲੀ ਪਿਆ ਹੈ, ਇਸ ਸਰੋਵਰ ਸਾਹਿਬ ਵਿੱਚ ਪਾਣੀ ਸਿਰਫ ਯਾਤਰੂ ਜੱਥਿਆਂ ਦੀ ਆਮਦ ਤੇ ਹੀ ਛੱਡਿਆ ਜਾਂਦਾ ਹੈ ਤੇ ਜੱਥਿਆਂ ਦੀ ਵਾਪਸੀ ਤੋਂ ਬਾਅਦ ਇਸ ਨੂੰ ਫਿਰ ਖਾਲੀ ਕਰ ਦਿੱਤਾ ਜਾਂਦਾ ਹੈ। ਇਹ ਸਰੋਵਰ ਸਾਹਿਬ ਬਾਹਰੀ ਵੱਡੇ ਗੇਟ ਰਾਹੀਂ ਅੰਦਰ ਦਾਖਲ ਹੋਣ ਤੋਂ ਬਾਅਦ ਥੋੜਾ ਫਾਸਲੇ ਤੇ ਖੱਬੇ ਪਾਸੇ ਹੈ ਤੇ ਇਸ ਦੇ ਦੁਆਲੇ ਚਾਰ ਦੁਆਰੀ ਹੈ। ਹੁਣ ਅਸੀਂ ਮੁੱਖ ਦੁਆਰ ਰਾਹੀਂ ਅੰਦਰ ਦਾਖਲ ਹੋ ਰਹੇ ਹਾਂ। ਪ੍ਰਕਾਸ਼ ਸਥਾਨ ਵੱਲ ਜਾਣ ਲਈ ਤੇ ਹੁਣ ਆਪ ਉਸ ਸਥਾਨ ਦੇ ਦਰਸ਼ਨ ਕਰ ਰਹੇ ਹੋ ਜਿਸ ਨੂੰ ਇਸ ਧਰਤੀ ਉੱਤੇ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਹੋਣ ਦਾ ਸੁਭਾਗ ਹਾਸਲ ਹੈ। ਇਸ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਭਾਈ ਸਾਹਿਬ ਪਾਠ ਕਰ ਰਹੇ ਹਨ। ਦਰਸ਼ਨ ਦੀਦਾਰੇ ਇਹ ਗੁਰੂ ਘਰ ਦੇ ਸੇਵਾਦਾਰ ਭਾਈ ਪ੍ਰੇਮ ਸਿੰਘ ਜੀ ਹਨ ਜੋ ਨਨਕਾਣਾ ਸਾਹਿਬ ਦੇ ਸਾਕੇ ਦੌਰਾਨ ਜਨਮ ਸਥਾਨ ਦੇ ਅੰਦਰ ਲੱਗੀਆਂ ਗੋਲੀਆਂ ਦੇ ਮਹਿਫੂਜ਼ ਕੀਤੇ ਹੋਏ ਨਿਸ਼ਾਨ ਦਿਖਾ ਰਹੇ ਹਨ। ਜਿਹੜੇ ਗ੍ਰੰਥੀ ਸੀ ਉਹਨਾਂ ਨੂੰ ਵੀ ਸ਼ਹੀਦ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਵੀਣਾ ਤੇ ਵੀ ਗੋਲੀਆਂ ਚਲਾਈਆਂ। ਉਹਨਾਂ ਦਾ ਜਿਹੜਾ ਨਿਸ਼ਾਨਾ ਸੀ ਇਸ ਵੇਲੇ ਤੁਸੀਂ ਸ਼ਹੀਦ ਗੰਜ ਦੇ ਦਰਸ਼ਨ ਕਰ ਰਹੇ ਹੋ। ਇਹ ਉਹ ਸਥਾਨ ਹੈ ਜਿੱਥੇ ਗੁਰਦੁਆਰਾ ਨਨਕਾਣਾ ਸਾਹਿਬ ਨੂੰ ਮਹੰਤ ਨਾਰਾਇਣ ਦਾਸ ਦੇ ਕਬਜ਼ੇ ਤੋਂ ਆਜ਼ਾਦ ਕਰਵਾਉਣ ਲਈ ਸ਼ਹੀਦ ਹੋਣ ਵਾਲੇ ਸਿੰਘਾਂ ਦਾ 21 ਫਰਵਰੀ 1921 ਨੂੰ ਸਮੂਹਕ ਦਾਹ ਸੰਸਕਾਰ ਕੀਤਾ ਗਿਆ ਸੀ। ਨਨਕਾਣਾ ਸਾਹਿਬ ਦਾ ਸਾਕਾ 20 ਫਰਵਰੀ ਨੂੰ ਵਾਪਰਿਆ ਸੀ। ਸ਼ਹੀਦ ਗੰਜ ਦੇ ਨਾਲ ਹੀ ਲੱਗੀ ਇਹ ਲਿਸਟ ਹੈ ਉਹਨਾਂ ਸਿੰਘਾਂ ਦੇ ਨਾਵਾਂ ਦੀ ਜੋ ਨਨਕਾਣਾ ਸਾਹਿਬ ਦੇ ਸਾਕੇ ਵਿੱਚ ਸ਼ਹੀਦ ਹੋਏ। ਇਹ ਪੁਰਾਤਨ ਖੂਹ ਗੁਰੂ ਨਾਨਕ ਸਾਹਿਬ ਦੀ ਵੱਡੀ ਭੈਣ ਬੇਬੇ ਨਾਨਕੀ ਦੇ ਨਾਮ ਤੇ ਬੇਬੇ ਨਾਨਕੀ ਦਾ ਖੂਹ ਕਰਕੇ ਮਸ਼ਹੂਰ ਹੈ। ਇਹ ਗੁਰੂ ਨਾਨਕ ਸਾਹਿਬ ਦੇ ਵਿਹੜੇ ਵਿੱਚ ਉਹ ਖੂਹ ਹੈ ਜਿਸ ਦਾ ਪਾਣੀ ਗੁਰੂ ਸਾਹਿਬ ਪੀਂਦੇ ਰਹੇ। ਦੁਨੀਆ ਦਾ ਕਿਹੜਾ ਸਿੱਖ ਹੈ ਜੋ ਇਹ ਨਹੀਂ ਚਾਹੇਗਾ ਕਿ ਜ਼ਿੰਦਗੀ ਵਿੱਚ ਇੱਕ ਵਾਰ ਭਾਵੇਂ ਸਿਰਫ ਇੱਕ ਹੀ ਵਾਰ
ਉਹ ਵੀ ਇਸ ਖੂਹ ਦਾ ਪਾਣੀ ਪੀਣ ਦਾ ਸੁਭਾਗ ਪ੍ਰਾਪਤ ਕਰ ਸਕੇ ਜਿਸ ਦਾ ਪਾਣੀ ਕਦੇ ਗੁਰੂ ਨਾਨਕ ਸਾਹਿਬ ਪੀਂਦੇ ਰਹੇ ਹਨ। ਹੁਣ ਤੁਸੀਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੋ ਮੁੱਖ ਦੁਆਰ ਤੋਂ ਅੰਦਰ ਦਾਖਲ ਹੋਣ ਤੋਂ ਬਾਅਦ ਜੋੜੀ ਦੇ ਖਤਮ ਹੁੰਦੇ ਹੀ ਸੱਜੇ ਪਾਸੇ ਹੈ। ਜੰਡ ਸਾਹਿਬ, ਇਹ ਜੰਡ ਦਾ ਉਹ ਰੁੱਖ ਹੈ ਜਿਸ ਨਾਲ ਗੁਰਦੁਆਰਾ ਨਨਕਾਣਾ ਸਾਹਿਬ ਨੂੰ ਮਹੰਤ ਨਾਰਾਇਣ ਦਾਸ ਤੋਂ ਆਜ਼ਾਦ ਕਰਵਾਉਣ ਲਈ ਆਏ ਜੱਥੇ ਦੇ ਜਥੇਦਾਰ ਭਾਈ ਲਛਮਣ ਸਿੰਘ ਜੀ ਨੂੰ ਮਹੰਤ ਦੇ ਕਰਿੰਦਿਆਂ ਵੱਲੋਂ ਜ਼ਿੰਦਾ ਪੁੱਠਾ ਲਟਕਾ ਕੇ ਸਾੜਿਆ ਗਿਆ ਸੀ। ਜੰਡ ਦਾ ਇਹ ਇਤਿਹਾਸਕ ਰੁੱਖ ਪ੍ਰਕਾਸ਼ ਸਥਾਨ ਦੇ ਸੱਜੇ ਪਾਸੇ ਬਿਲਕੁਲ ਨਾਲ ਕਰਕੇ ਹੈ। ਗੁਰਦੁਆਰਾ ਸਾਹਿਬ ਦੇ ਸੇਵਾਦਾਰ ਭਾਈ ਰਵੇਲ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਪੈਂਦੀ ਮਹੰਤ ਨਾਰਾਇਣ ਦਾਸ ਦੀ ਹਵੇਲੀ ਹੱਥ ਦੇ ਇਸ਼ਾਰੇ ਨਾਲ ਦਿਖਾ ਰਹੇ ਹਨ। ਇਹ ਸ਼ਹੀਦ ਭਾਈ ਦਲੀਪ ਸਿੰਘ ਜੀ ਦੀ ਯਾਦਗਾਰ ਹੈ। 1920 ਦੇ ਸਾਕੇ ਦੌਰਾਨ ਹੀ ਮਹੰਤ ਨਾਰਾਇਣ ਦਾਸ ਦੇ ਗੁੰਡਿਆਂ ਵੱਲੋਂ ਭਾਈ ਦਲੀਪ ਸਿੰਘ ਜੀ ਨੂੰ ਘੁਮਿਆਰਾਂ ਦੇ ਆਵੇ ਵਿੱਚ ਜ਼ਿੰਦਾ ਸੁੱਟ ਕੇ ਸਾੜ ਦਿੱਤਾ ਗਿਆ ਸੀ। ਇਹ 1992 ਵਿੱਚ ਮੁਕੰਮਲ ਹੋਇਆ ਗੁਰਦੁਆਰਾ ਜਨਮ ਅਸਥਾਨ ਦਾ ਲੰਗਰ ਹਾਲ ਹੈ। ਇਸ ਵਿਸ਼ਾਲ ਲੰਗਰ ਹਾਲ ਵਿੱਚ ਇੱਕ ਟਾਈਮ ਤੇ ਹਜ਼ਾਰਾਂ ਸ਼ਰਧਾਲੂ ਇਕੱਠੇ ਬੈਠ ਕੇ ਲੰਗਰ ਛਕ ਸਕਦੇ ਹਨ। ਇਸ ਦੀ ਸੇਵਾ ਬਰਤਾਨੀਆ ਦੀ ਸਿੱਖ ਸੰਗਤ ਵੱਲੋਂ ਕਰਵਾਈ ਗਈ ਸੀ। ਇਹ ਲੰਗਰ ਹਾਲ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਪੈਂਦਾ ਹੈ ਤੇ ਇਹ ਯਾਤਰੀਆਂ ਦੀ ਰਿਹਾਇਸ਼ ਲਈ ਬਣੀ ਪਹਿਲੀ ਨਵੀਂ ਬਿਲਡਿੰਗ ਹੈ ਜੋ ਗੁਰਦੁਆਰਾ ਸਾਹਿਬ ਦੇ ਖੱਬੇ ਪਾਸੇ ਦੀ ਬਾਹਰੀ ਦੀਵਾਰ ਦੇ ਨਾਲ ਲੱਗੀ ਉਸਾਰੀ ਹੋਈ ਹੈ। ਇਹ 3 ਮੰਜ਼ਲਾ ਹੈ ਤੇ ਇਸ ਵਿੱਚ ਕਮਰਿਆਂ ਦੀ ਕੁੱਲ ਤਾਦਾਦ ਕੋਈ 100 ਦੇ ਕਰੀਬ ਹੈ। ਲੈਟਰਨ ਬਾਥ ਇਸ ਰਿਹਾਇਸ਼ੀ ਬਿਲਡਿੰਗ ਦੇ ਖੱਬੇ ਪਾਸੇ ਵੱਖਰੇ ਬਣਾਏ ਗਏ ਹਨ ਜੋ ਸਾਫ਼ ਸੁਥਰੇ ਤੇ ਮਾਡਰਨ ਤਰਜ਼ ਦੇ ਹਨ। ਇਹ ਦੂਸਰੀ ਨਵੀਂ ਰਿਹਾਇਸ਼ੀ ਬਿਲਡਿੰਗ ਹੈ। ਇਹ ਪਹਿਲੀ ਬਿਲਡਿੰਗ ਦੇ ਖੱਬੇ ਪਾਸੇ ਥੋੜਾ ਫਾਸਲਾ ਛੱਡ ਕੇ ਬਣਾਈ ਗਈ ਹੈ। ਇਹ ਵੀ 3 ਮੰਜ਼ਲਾ ਹੈ ਤੇ ਇਸ ਵਿੱਚ ਕੁੱਲ ਕਮਰਿਆਂ ਦੀ ਤਾਦਾਦ ਕੋਈ 50 ਦੇ ਕਰੀਬ ਹੈ। ਇਸ ਵਿੱਚ ਹਰ 2 ਕਮਰਿਆਂ ਦੇ ਯੂਨਿਟ ਨਾਲ ਇੱਕ ਮਾਡਰਨ ਤਰਜ਼ ਦਾ ਅੱਛਾ ਵੱਡਾ ਲੈਟਰਨ ਬਾਥ ਅਟੈਚ ਕੀਤਾ ਗਿਆ ਹੈ ਤੇ ਇਹ ਹੁਣੇ ਹੁਣੇ ਮੁਕੰਮਲ ਹੋਈ ਤੀਸਰੀ ਨਵੀਂ ਰਿਹਾਇਸ਼ੀ ਬਿਲਡਿੰਗ ਹੈ। ਇਹ ਵੀ 3 ਮੰਜ਼ਲਾ ਹੈ ਤੇ ਇਸ ਵਿੱਚ ਕਮਰਿਆਂ ਦੀ ਤਾਦਾਦ ਵੀ ਕੋਈ 50 ਦੇ ਕਰੀਬ ਹੀ ਹੈ। ਇਸ ਬਿਲਡਿੰਗ ਵਿੱਚ ਹਰ ਕਮਰੇ ਨਾਲ ਵੱਖਰਾ ਲੈਟਰਨ ਬਾਥ ਅਟੈਚ ਕੀਤਾ ਗਿਆ ਹੈ। ਇਹ 2 ਬਿਲਡਿੰਗ ਦੇ ਥੋੜਾ ਹੋਰ ਖੱਬੇ ਪਾਸੇ ਹੈ। ਇਹ ਪਹਿਲੀ ਵਾਰੀ ਨਵੰਬਰ 2001 ਵਿੱਚ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਮੌਕੇ ਆਏ ਯਾਤਰੀਆਂ ਲਈ ਇਸਤੇਮਾਲ ਕੀਤੀ ਗਈ। ਗੁਰਦੁਆਰਾ ਜਨਮ ਅਸਥਾਨ ਵਿੱਚ ਸਵੇਰ ਸ਼ਾਮ ਦੋਵੇਂ ਵੇਲੇ ਦੀਵਾਨ ਸਜਦੇ ਹਨ ਜਿਨ੍ਹਾਂ ਵਿੱਚ ਤਕਰੀਬਨ ਸਮੂਹ ਨਨਕਾਣਾ ਨਿਵਾਸੀ ਸਿੱਖ ਸੰਗਤ ਹਾਜ਼ਰੀ ਭਰਦੀ ਹੈ। ਗੁਰਦੁਆਰਾ ਜਨਮ ਅਸਥਾਨ ਦੀ ਸੇਵਾ ਸੰਭਾਲ ਤੇ ਮਰਿਆਦਾ ਦੇ ਨਿਰਵਾਹ ਲਈ ਮਹਿਕਮਾ ਔਕਾਫ਼ ਨੇ 6 ਸਿੱਖ ਸੇਵਾਦਾਰ ਰੱਖੇ ਹੋਏ ਹਨ ਜੋ ਸਾਰੇ ਨਨਕਾਣਾ ਸਾਹਿਬ ਦੇ ਹੀ ਰਹਿਣ ਵਾਲੇ ਹਨ। ਇਹਨਾਂ 6 ਸੇਵਾਦਾਰਾਂ ਦੇ ਨਾਮ ਹਨ ਭਾਈ ਰਵੇਲ ਸਿੰਘ, ਭਾਈ ਈਸ਼ਰ ਸਿੰਘ, ਭਾਈ ਕਹਨ ਸਿੰਘ, ਭਾਈ ਦਿਆਲ ਸਿੰਘ, ਭਾਈ ਦਿਆ ਸਿੰਘ ਤੇ ਭਾਈ ਪ੍ਰੇਮ ਸਿੰਘ। ਇਸ ਵੇਲੇ ਸਵੇਰ ਦੇ ਦੀਵਾਨ ਦਾ ਸਮਾਂ ਹੈ। ਭਾਈ ਰਵੇਲ ਸਿੰਘ ਹੋਰਾਂ ਦੇ ਬੱਚੇ ਕਾਕਾ ਸੁਵਿੰਦਰ ਸਿੰਘ ਤੇ ਉਸਦਾ ਛੋਟਾ ਭਰਾ ਸਵੇਰ ਦੇ ਦੀਵਾਨ ਵਿੱਚ
कीर्तन कर रहे हैं। सवेर दे दीवान की समाप्ति ते अरदास तो बाद भाई हुकम सिंह जी वाक लै रहे हैं ते हुण संगतां विच कड़ा प्रसाद वरताया जा रहा है। ये शाम के दीवान का समय है। शाम के दीवान विच रोज रहराज साहब का पाठ होता है। दीवान की समाप्ति ते गुरु ग्रंथ साहब जी ने सुख आसन ले जन्म स्थान के पिछे बने विशेष कमरे विच पहुंचाया जाता है। सुख आसन तो बाद ही संगतां घरों घरे वापस परतदियां हन। बोलियां नूं फैला के अखियां विच इश्क सजा के हथी प्यार दे दीवे बालन मत्थे टेकण दिल नूं संभालन उदों कट जावण दुख सारे जदों होवण दर्शन दीदारे। Thank you.
गुरुद्वारा जन्म स्थान दा रात दा असीम दृश्य देख रहे हो। चंद दी निमी निमी चाननी ते बिजली दी रोशनी विच गुरु घर दी इमारत दा हुसन होर भी दिलकश बन जांदा है। जिथे दिन दी चहल पहल दा अपना एक नजारा हुंदा है, उत्थे रात दी चुप दी भी अपनी एक रहस्यमई खूबसूरती हुंदी है। गुरुद्वारा जन्म स्थान दे मुख द्वार राही अंदर दाखल हुंदे ही सज्जे पासे बने एक कमरे विच भी गुरु ग्रंथ साहिब दा प्रकाश है, जिथे निरंतर अखंड पाठ चलते रहते हैं। इस वेले जदों सारे पासे चुप दा वासा है, इस कमरे विच बाणी दा निरंतर प्रवाह चल रहा है। आओ हुण आप जी नूं गुरुद्वारा जन्म स्थान तो इलावा ननकाणा साहब विच पैंदे पवित्र गुरुद्वारियां दे दर्शन करवाइए। एक गुरुद्वारा पट्टी साहब है, जिथे बचपन विच गुरु नानक देव जी पढ़न लई जांदे रहे। इस गुरुद्वारे दे चारों पासे बने रिहायशी कमरियां विच अजकल बहुत सारे सिख परिवार रहिंदे हन। इसे करके इस गुरुद्वारा साहब विच सवेरे शाम दोवें वेले दीवान सजदे हन। मत्थे टेकन दिल नूं संभालन उदों कट जावन दुख सारे जदों होवन दर्शन दीदारे। ते गुरुद्वारा बालीला साहिब है, जदों आवन ते ए गुरु साहिब दे बचपन दीआं खेडां दीआं यादां अपने विच सांभी बैठा है। इश्क सजा के हथी प्यार दे दीवे बालन मत्थे टेकन दिल नूं संभालन उदों कट जावन दुख सारे जदों होवन दर्शन दीदारे। इस गुरुद्वारे दे विशाल वेड़े विच अज जदों ननकाणा साहिब निवासी बच्चे खेड़दे होंगे तां ओ उचेत जिहे कदे गुरु नानक साहिब दे पैरां नाल उड्डी मिट्टी दी हल्की हल्की खुशबू जरूर महसूस करदे ते माणदे होंगे। इस गुरुद्वारा साहिब नाल एक सरोवर भी है जो अज कल खाली रहिंदा है। इह गुरुद्वारा क्यारा साहिब है। इह गुरुद्वारा साहिब उस स्थान ते उसरिया होया है जिथे कदे गुरु साहब दीआं मझां ने एक किसान की फसल उजाड़ दित्ती सी, जो बाद विच गुरु साहब दे मूहों निकले शब्दां दे नाल ही मुड़ हरी हो गई सी। इस गुरुद्वारा साहब दे नाल ही सरोवर बनिया होया है जो अज कल होर बहुत सारे सरोवरां वांग ही खाली पिया है। तेरी शान दा सूरज अज भी ओ, तेरी शान दा सूरज अज भी चम चम मारे। एक गुरुद्वारा तंबू साहब है। इत्थे गुरु नानक देव जी सच्चा सौदा करके वापस आउंदे होए भाई मरदाना नाल कुछ देर लई रुके सन। जिस वण दे रुख हेठां गुरु साहब ने आराम किया सी वह अज भी तंबू दी तरह तणिया होया खड़ा है। इसे करके इस गुरुद्वारा साहब नूं तंबू साहब आखदे हन। मत्थे टेकन दिल नूं संभालन उदों कट जावन दुख सारे जदों होवन दर्शन दीदारे। एक गुरुद्वारा गुरु अर्जन देव जी है। पंजवें पातशाह गुरु अर्जन देव जी जदों गुरु नानक साहब के जन्म स्थान के दर्शनों लई ननकाणा साहब आए तो इस स्थान पर ठहरे सन।
ਇਹ ਗੁਰਦੁਆਰਾ ਪਾਤਸ਼ਾਹੀ 6ਵੀਂ ਹੈ। ਇੱਥੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਆ ਕੇ ਠਹਿਰੇ ਸਨ। ਇਹ ਗੁਰਦੁਆਰਾ ਛਾਉਣੀ ਨਿਹੰਗ ਸਿੰਘਾਂ ਹੈ। ਗੁਰੂ ਗੋਬਿੰਦ ਸਿੰਘ ਜੀ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਜਿੱਥੇ ਵੀ ਕਿਤੇ ਪੜਾਓ ਕਰਨ ਉਸ ਥਾਂ ਨੂੰ ਆਪਣੀ ਛਾਉਣੀ ਆਖਦੇ ਹਨ। ਤੇ ਇਹ ਥਾਂ ਗੁਰੂ ਨਾਨਕ ਸਾਹਿਬ ਦੇ ਸ਼ਹਿਰ ਵਿੱਚ ਨਿਹੰਗ ਸਿੰਘਾਂ ਦੀ ਛਾਉਣੀ ਰਿਹਾ ਹੈ। ਇਹ ਗੁਰਦੁਆਰਾ ਮਾਲਜੀ ਸਾਹਿਬ ਹੈ। ਇਹ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਦੇ ਬਚਪਨ ਦੀ ਉਸ ਸਾਖੀ ਦੀ ਯਾਦ ਨਾਲ ਜੁੜਿਆ ਹੋਇਆ ਹੈ, ਜਿਸ ਅਨੁਸਾਰ ਬਚਪਨ ਵਿੱਚ ਮਾਲ ਡੰਗਰ ਚਰਾਉਂਦੇ ਮਨ ਦੀ ਕਿਸੇ ਮੌਜ ਵਿੱਚ ਇੱਕ ਦਿਨ ਗੁਰੂ ਸਾਹਿਬ ਵਣ ਦੇ ਇੱਕ ਰੁੱਖ ਹੇਠਾਂ ਸੌਂ ਗਏ ਸਨ। ਬਾਅਦ ਵਿੱਚ ਸੂਰਜ ਦੇ ਬਦਲੇ ਹੋਏ ਰੁੱਖ ਕਾਰਨ ਗੁਰੂ ਸਾਹਿਬ ਦੇ ਮੁੱਖ ਤੇ ਧੁੱਪ ਆ ਜਾਣ ਤੇ ਇੱਕ ਫਨੀਅਰ ਸੱਪ ਨੇ ਆਪਣਾ ਫਨ ਖਿਲਾਰ ਕੇ ਉਹਨਾਂ ਦੇ ਮੁੱਖ ਤੇ ਛਾਂ ਕੀਤੀ ਸੀ। ਹੁਣ ਤੁਸੀਂ ਗੁਰਦੁਆਰਾ ਸੱਚਾ ਸੌਦਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਸ ਗੁਰਦੁਆਰੇ ਦੀ ਅੱਜ ਫਿਰ ਇੱਕ ਵਿਸ਼ਾਲ ਕਿਲ੍ਹਾ ਨਵਾਂ ਇਮਾਰਤ ਹੈ, ਜੋ ਕੁਝ ਸਾਲ ਪਹਿਲਾਂ ਤੱਕ ਢਹਿ ਢੇਰੀ ਹੋ ਗਈ ਹੋਈ ਸੀ। ਇਹ ਨਵੀਂ ਇਮਾਰਤ ਵਿਦੇਸ਼ੀ ਸਿੱਖਾਂ ਨੇ ਪਾਕਿਸਤਾਨ ਹਕੂਮਤ ਦੇ ਸਹਿਯੋਗ ਨਾਲ ਮੁੜ ਉਸਾਰੀ ਹੈ। ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਸਾਹਿਬ ਵੱਲੋਂ ਕੁਝ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਕੇ ਕੀਤੇ ਗਏ ਸੱਚੇ ਸੌਦੇ ਦੀ ਯਾਦਗਾਰ ਹੈ। ਇਹ ਲੰਗਰ ਗੁਰੂ ਸਾਹਿਬ ਨੇ ਉਹਨਾਂ 20 ਰੁਪਏ ਨਾਲ ਛਕਾਇਆ ਸੀ, ਜੋ ਉਹਨਾਂ ਨੂੰ ਉਹਨਾਂ ਦੇ ਪਿਤਾ ਵੱਲੋਂ ਵਪਾਰ ਕਰਨ ਲਈ ਦਿੱਤੇ ਗਏ ਸਨ। ਪੁਰਾਣੇ ਵਕਤਾਂ ਵਿੱਚ ਇਹ ਕਸਬਾ ਚੂਹੜਕਾਣਾ ਨਾਮ ਦੀ ਇੱਕ ਵਪਾਰ ਮੰਡੀ ਹੁੰਦਾ ਸੀ, ਜਿਸਦਾ ਮੌਜੂਦਾ ਨਾਂ ਫਾਰੂਕਾਬਾਦ ਹੈ। ਇਹ ਕਸਬਾ ਜ਼ਿਲ੍ਹਾ ਸ਼ੇਖੂਪੁਰਾ ਵਿੱਚ ਹੀ ਪੈਂਦਾ ਹੈ ਤੇ ਨਨਕਾਣਾ ਸਾਹਿਬ ਤੋਂ ਕੋਈ 1 ਘੰਟੇ ਦੇ ਬੱਸ ਦੇ ਸਫ਼ਰ ਦੇ ਫਾਸਲੇ ਤੇ ਹੈ। ਗੁਰਦੁਆਰਾ ਸਾਹਿਬ ਵਿੱਚ ਵਣ ਦਾ ਉਹ ਰੁੱਖ ਅੱਜ ਵੀ ਮੌਜੂਦ ਹੈ, ਜਿਸ ਹੇਠਾਂ ਗੁਰੂ ਸਾਹਿਬ ਨੇ ਸਾਧੂਆਂ ਨੂੰ ਲੰਗਰ ਛਕਾਇਆ ਸੀ। ਇਸ ਗੁਰਦੁਆਰਾ ਸਾਹਿਬ ਵਿੱਚ ਮਹਿਕਮਾ ਔਕਾਫ ਵੱਲੋਂ ਇੱਕ ਪੱਕਾ ਸੇਵਾਦਾਰ ਰੱਖ ਕੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾ ਦਿੱਤਾ ਗਿਆ ਹੈ। ਇਸ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਵਿਸ਼ਾਲ ਲੰਗਰ ਹਾਲ ਤੇ ਸਰੋਵਰ ਸਾਹਿਬ ਵੀ ਮੌਜੂਦ ਹੈ। ਹੁਣ ਤੁਸੀਂ ਗੁਰਦੁਆਰਾ ਪੰਜਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਸਾਹਿਬ ਦਾ ਇਹ ਦ੍ਰਿਸ਼ ਵਲੀ ਕੰਧਾਰੀ ਦੀ ਪਹਾੜੀ ਤੋਂ ਲਿੱਤਾ ਗਿਆ ਹੈ। ਗੁਰਦੁਆਰਾ ਪੰਜਾ ਸਾਹਿਬ ਦੀ ਵੀ ਇੱਕ ਵਿਸ਼ਾਲ ਕਿਲ੍ਹਾ ਨਵਾਂ ਇਮਾਰਤ ਹੈ, ਜਿਸ ਦੇ ਵਿਚਕਾਰ ਇੱਕ ਵੱਡੀ ਪੱਥਰ ਦੀ ਸਿੱਲ ਉੱਤੇ ਲੱਗੇ ਗੁਰੂ ਨਾਨਕ ਦੇਵ ਜੀ ਦੇ ਪੰਜੇ ਵਿੱਚੋਂ ਫੁੱਟ ਰਹੇ ਝਰਨੇ ਨਾਲ ਬਣਿਆ ਸਰੋਵਰ ਸਾਹਿਬ ਤੇ ਨਾਲ ਪ੍ਰਕਾਸ਼ ਅਸਥਾਨ ਹੈ। Thank you.
प्रकाश स्थान के सज्जे पासे दी बाही नाल कुछ फासले ते उच्चा निशान साहिब लगा होया है। उस दे थोड़ा पिछे करके सुख आसन वास्ते कमरा बनिया होया है। खाली झोलिया नू फैला के अखियां विच इश्क सजा के प्यारे वाले तीन मंजिला रिहायशी कमरिया के ब्लाक बने हुए हैं। लंगर भी चलता है जदों दुआरे खाली चोलिया नू फैला के अखियां विच इश्क सजा के हथी प्यार दे दीवे बालन मत्थे टेकन दिल नू संभालन उदों कट जावन दुख सारे। इस गुरुद्वारा साहिब विच रोज प्रकाश कीता जांदा है। तेरे पाक मुरीद प्यारे तेरा जद पैराम सुनावन प्यार दी खुशबू आवे जुल्मां नू जंदरे लावण तेरा वसदा रवे हर वेला तेरा वसदा रवे हर वेला मंगो मिलके दुआवां सारे मुक जावण कुप अंधियारे जदों होवण दर्शन दीदारे गुरुद्वारा साहिब का रात का दृश्य बहुत खूबसूरत होता है। रंग बिरंगिया लाइटा नाल जगमगाउंदी गुरुद्वारा साहिब की बिल्डिंग का सरोवर साहिब विच पैंदा चलकारा बहुत ही मनमोहक होता है। यह गुरुद्वारा साहिब जिला अटक के कस्बा हसन अब्दाल विच पैंदा है जो पाकिस्तान की राजधानी इस्लामाबाद तो कोई एक घंटे की ड्राइव पर है। यह गुरुद्वारा रोड़ी साहिब है जो जिला गुजरांवाला के कस्बा इमनाबाद विच पैंदा है। है जिथों गुरु नानक साहब ने पहले मुगल हुकमरान ने अपने हमले दौरान होर बहुत सारे लोगों गिरफ्तार किया। गिरफ्तारी तो पहला इस स्थान से गुरु साहब रोड़ा के आसन से विराजते सन जिस हवाले नाल इस गुरद्वारा साहब का नाम बाद विच रोड़ी साहब पिया। कस्बा इमनाबाद लाहौर तो कोई 45 मिनट की ड्राइव पर है। कुछ साल पहला तक इस गुरुद्वारा साहब की पहली इमारत बहुत खस्ता हालत में पहुंच चुकी थी। बस एक खंडर जिहा ही बाकी रह गया सी। पाकिस्तान के महकमा पाफ ने विदेशी सिखा के सहयोग नाल इस गुरुद्वारा साहब की नवे सिरों उसारी की है। अज यह गुरुद्वारा अपनी विशाल खूबसूरत इमारत सोहने सरोवर के रंग बिरंगे फुलों नाल खिड़िया रहने वाली हरिया भरिया बगीचिया करके आले दुआले के लोगों लिए वड्डी खिच का कारण बनिया रहा है। गुरुद्वारा चक्की साहिब
कस्बा इमनाबाद विच ही पैंदा ते ओह स्थान है जिथे गुरु नानक देव जी बाबर की कैद विच रहे ते चक्की पीसन की मुशक्कत करते रहे। जदों बाबर दे अहलकारां ने गुरु नानक देव जी की चक्की आप हरे चलती देखी तो उन्होंने बाबर नूं जाके इस बारे दस्या। बाबर नूं गुरु नानक साहब की वडियाई बारे जाण के अपने कीते ते बहुत अफसोस होया। उसने फौरी तौर पर गुरु साहब नाल मुलाकात की, उन्होंने बहुत सारे कैदी साथियों सने रिहा कर दिता। गुरद्वारा चक्की साहब पुराने समय के बने दो कमरों से ही आधारित है। गुरद्वारा भाई दालू की खूह ये वो स्थान है जिथे कस्बा इमनाबाद विच ठहरन दौरान गुरु नानक देव जी कुछ समय लई एक गरीब सिख भाई लालो दे घर ठहरे सन। इत्थे ही गुरु नानक देव जी ने गरीब भाई लालो की रोटी विचों दुध ते इलाके दे एक हंकारे अमीर मलक भागो की रोटी विचों खून निचोड़ के हराम ते हलाल की कमाई का निखेड़ा किया सी। गुरुद्वारा डेरा साहब लाहौर, गुरुद्वारा डेरा साहब लाहौर के शाही किले के ऐन सामने सज्जे हाथ करके है। यह वो स्थान है जिथे पंजवें गुरु गुरु अर्जन देव जी ने शहादत पाई सी। गुरु अर्जन देव जी की शहादत मुगल हाकम जहांगीर के एक हिंदू वजीर चंदू की साजिश के नतीजे वजो अमल में आई सी। एक लंगर आ रही है। अजकल इस गुरद्वारा साहब विच भी कुछ नवी उसारी का काम चल रहा है ते उम्मीद की जाती है छेती ही यह गुरद्वारा साहब भी अपनी नवी दिख नाल लाहौर शहर के केंद्र विच अपनी नवी शाना दिखा रहा होगा। यादगार समाध महाराजा रणजीत सिंह लाहौर विच आम करके इस यादगार नूं महाराजा रणजीत सिंह दी मड़ी कहा जाता है। यह वो स्थान है जिथे महाराजा रणजीत सिंह का आखिरी संस्कार होया सी। यह गुरुद्वारा डेरा साहब के दीवान हाल के सामने सज्जे हाथ करके है। यादगार के थले अगे पिछे रिहायशी कमरे हैं। इत्थे हर वरे महाराजा रणजीत सिंह की बरसी के मौके 28 जून में इकट्ठ हुंदा है, जिस विच भाग लैण लई पूर्वी पंजाब भारत तों वी 500 यात्रियों का जत्था आउंदा है। महाराजा रणजीत सिंह की याद में समर्पित पंजाबी कवि दरबार इस इकट्ठ की विशेष खिच हुंदा है,
जिस विच पूर्वी ते पछमी पंजाब दोवें पंजाबां दे कवी भाग लैंदे हन। यादगार दे गुंबद दा अंदरूनी हिस्सा बहुत खूबसूरत है ते लोकां लई विशेष खिच रखदा है। ਹੁਣ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੀਏ। कट जावन दुख सारे जदों होवन दर्शन दीदारे। ਭਾਰਤ ਪਾਕਿਸਤਾਨ ਸਰਹੱਦ ਦੇ ਉੱਤੇ ਦਰਿਆ ਰਾਵੀ ਦੇ ਕੰਢੇ ਪੈਂਦਾ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣਾ ਆਖਰੀ ਸਮਾਂ ਬਿਤਾਇਆ। ਸਤੰਬਰ 1539 ਈਸਵੀ ਨੂੰ ਸਵਾਸਥ ਜਾਗੇ ਕਰਤਾਰਪੁਰ ਸਾਹਿਬ ਜ਼ਿਲ੍ਹਾ ਨਾਰੋਵਾਲ ਵਿੱਚ ਪੈਂਦਾ ਹੈ। ਇਸ ਗੁਰਦੁਆਰਾ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਨ ਵਾਲਿਆਂ ਦੇ ਦੋ ਵੱਖੋ ਵੱਖਰੇ ਵਰਗਾਂ ਦੇ ਲੋਕਾਂ ਵੱਲੋਂ ਉਹਨਾਂ ਦੀ ਆਖਰੀ ਯਾਦ ਸਾਂਭਣ ਦੇ ਦੋ ਵੱਖੋ ਵੱਖਰੇ ਰੂਪ ਅੱਜ ਵੀ ਮੌਜੂਦ ਹਨ। ਇੱਥੇ ਉਹਨਾਂ ਦੇ ਸਿੱਖਾਂ ਵੱਲੋਂ ਕੀਤੇ ਦਾਹ ਸੰਸਕਾਰ ਦੀ ਯਾਦ ਵੀ ਮੌਜੂਦ ਹੈ ਤੇ ਉਹਨਾਂ ਦੇ ਪਿਆਰ ਕਰਨ ਵਾਲੇ ਮੁਸਲਮਾਨਾਂ ਵੱਲੋਂ ਬਣਾਈ ਹੋਈ ਕਬਰ ਵੀ ਮੌਜੂਦ ਹੈ। ਗੁਰਦੁਆਰਾ ਸਾਹਿਬ ਦੀ ਇਹ ਇਮਾਰਤ ਮਹਾਰਾਜਾ ਪਟਿਆਲਾ ਭਿੰਦਰ ਸਿੰਘ ਵੱਲੋਂ ਪੇਂਟ ਕੀਤੀ ਗਈ ਮਾਇਆ ਨਾਲ ਉਸਾਰੀ ਗਈ ਸੀ। 1947 ਤੋਂ ਬਾਅਦ ਇੱਕ ਲੰਬਾ ਅਰਸਾ ਅਣਗੌਲੀ ਪਈ ਰਹਿਣ ਕਰਕੇ ਇੱਕ ਵਾਰ ਤਾਂ ਇਹ ਇਮਾਰਤ ਤਕਰੀਬਨ ਖੰਡਰ ਵਿੱਚ ਹੀ ਤਬਦੀਲ ਹੋ ਗਈ ਸੀ, ਜਿਸ ਨੂੰ 1999 ਦੀ ਵਿਸਾਖੀ ਦੇ ਮੌਕੇ ਪਾਕਿਸਤਾਨ ਸਰਕਾਰ ਨੇ ਫਿਰ ਇਸ ਦੀ ਪੁਰਾਣੀ ਸ਼ਾਨੋ ਸ਼ੌਕਤ ਵਿੱਚ ਲੈ ਆਂਦਾ ਹੈ।
ਭਾਰਤ ਪਾਕਿਸਤਾਨ ਸਰਹੱਦ ਅਤੇ ਦਰਿਆ ਰਾਵੀ ਦੇ ਕੰਢੇ ਉੱਤੇ ਹੋਣ ਕਰਕੇ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਰਾਤ ਦਾ ਨਜ਼ਾਰਾ ਬਹੁਤ ਦੇਖਣ ਯੋਗ ਹੁੰਦਾ ਹੈ। ਗੁਰਦੁਆਰਾ ਸਾਹਿਬ ਤੋਂ ਸਰਹੱਦ ਉੱਤੇ ਲੱਗੀਆਂ ਲਾਈਟਾਂ ਦਾ ਨਜ਼ਾਰਾ ਵੀ ਆਪਣੇ ਹੀ ਖਿੱਚ ਰੱਖਦਾ ਹੈ। ਰਾਤ ਦੇ ਸਨਾਟੇ ਵਿੱਚ ਗੁਰਦੁਆਰਾ ਸਾਹਿਬ ਦੀ ਛੱਤ ਤੇ ਖੜ ਕੇ ਇੱਧਰ ਉੱਧਰ ਦੇਖਿਆ ਇੰਜ ਲੱਗਦਾ ਹੈ ਜਿਵੇਂ ਕਰਤਾਰਪੁਰ ਸਾਹਿਬ ਦੀ ਇਮਾਰਤ ਜਾਂ ਸ਼ਾਇਦ ਲੰਮੀ ਨੀਂਦ ਦੇ ਸੁੱਤੇ ਗੁਰੂ ਨਾਨਕ ਸਾਹਿਬ ਦੇ ਜਾਗਦੇ ਸੁਪਨੇ ਸਰਹੱਦ ਦੇ ਦੋਵੇਂ ਪਾਸਿਓਂ ਆਉਂਦੀਆਂ ਜਾਂਦੀਆਂ ਹਵਾਵਾਂ ਨਾਲ ਗੱਲਾਂ ਕਰ ਰਹੇ ਹਨ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛੁੱਪੇ ਅੰਧੇਰ ਖਲੋਆ। ਹੁਣ ਅਸੀਂ ਆਪ ਜੀ ਨੂੰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਰੌਣਕਾਂ ਦਿਖਾਉਣ ਜਾ ਰਹੇ ਹਾਂ। ਪੂਰਬੀ ਪੰਜਾਬ ਭਾਰਤ ਤੋਂ ਯਾਤਰੂ ਜੱਥਾ ਰੇਲ ਗੱਡੀ ਰਾਹੀਂ ਪਾਕਿਸਤਾਨ ਵਿੱਚ ਦਾਖਲ ਹੋ ਰਿਹਾ ਹੈ। ਇਹ ਰੇਲ ਅੰਮ੍ਰਿਤਸਰ ਲਾਹੌਰ ਵਿਚਕਾਰ ਪੈਂਦੀ ਵਾਹਗਾ ਸਰਹੱਦ ਰਾਹੀਂ ਦਾਖਲ ਹੋ ਰਹੀ ਹੈ। ਯਾਤਰੀ ਜੱਥੇ ਦੇ ਸਵਾਗਤ ਦਾ ਇੰਤਜ਼ਾਮ ਪਾਕਿਸਤਾਨ ਦੇ ਮਹਿਕਮਾ ਔਕਾਫ ਵੱਲੋਂ ਕੀਤਾ ਗਿਆ ਹੈ। ਯਾਤਰੀਆਂ ਨੂੰ ਕਿਸੇ ਵਾਧੂ ਦੀ ਪਰੇਸ਼ਾਨੀ ਤੋਂ ਬਚਾਉਣ ਲਈ ਉਹਨਾਂ ਦੇ ਕਾਗਜ਼ ਪੱਤਰ ਚੈੱਕ ਕਰਨ ਦਾ ਵਿਸ਼ੇਸ਼ ਇੰਤਜ਼ਾਮ ਇਮੀਗ੍ਰੇਸ਼ਨ ਦੇ ਮਹਿਕਮੇ ਵੱਲੋਂ ਵਾਹਗਾ ਸਰਹੱਦ ਉੱਤੇ ਹੀ ਕੀਤਾ ਜਾਂਦਾ ਹੈ। ਇਹਨਾਂ ਸਾਰੇ ਮੌਕਿਆਂ ਤੇ ਇਹਨਾਂ ਯਾਤਰੂ ਜੱਥਿਆਂ ਤੋਂ ਇਲਾਵਾ ਯੂਰਪ, ਅਮਰੀਕਾ ਤੇ ਦੁਨੀਆਂ ਦੇ ਹੋਰ ਬਹੁਤ ਸਾਰੇ ਮੁਲਕਾਂ ਤੋਂ ਵੀ ਵੱਡੀ ਗਿਣਤੀ ਵਿੱਚ ਸ਼ਰਧਾਵਾਨ ਸਿੱਖ ਰੌਣਕਾਂ ਵਧਾਉਣ ਲਈ ਪਹੁੰਚਦੇ ਹਨ। ਪਾਕਿਸਤਾਨ ਵਿੱਚ ਇਸ ਵੇਲੇ ਕੇਸਾਧਾਰੀ ਸਿੱਖਾਂ ਦੀ ਵਸੋਂ ਕੋਈ 40,000 ਦੇ ਕਰੀਬ ਹੈ ਤੇ ਇਹਨਾਂ ਤੋਂ ਇਲਾਵਾ ਗੁਰੂ ਘਰ ਨਾਲ ਜੁੜੇ ਹੋਏ ਲੱਖਾਂ ਗੁਰੂ ਨਾਨਕ ਨਾਮ ਲੇਵਾ ਸੂਬਾ ਸਿੰਧ ਵਿੱਚ ਵਸਦੇ ਹਨ। ਇਹਨਾਂ ਸਾਰਿਆਂ ਲਈ ਇਹ ਮੌਕੇ ਧਾਰਮਿਕ ਤੇ ਸਮਾਜਿਕ ਤੌਰ ਤੇ ਵਿਸ਼ੇਸ਼ ਮਹੱਤਵ ਦੇ ਹੁੰਦੇ ਹਨ ਤੇ ਇਹ ਲੋਕ ਬਹੁਤ ਹੁੰਮ ਹੁਮਾ ਕੇ ਇਹਨਾਂ ਸਮਾਗਮਾਂ ਵਿੱਚ ਭਾਗ ਲੈਂਦੇ ਹਨ। ਇੱਥੇ ਹੀ ਯਾਤਰੂਆਂ ਨੂੰ ਲੰਗਰ ਪਾਣੀ ਛਕਾਇਆ ਜਾਂਦਾ ਹੈ। ਤੇ ਫਿਰ ਇੱਕ ਵਿਸ਼ੇਸ਼ ਗੱਡੀ ਰਾਹੀਂ ਨਨਕਾਣਾ ਸਾਹਿਬ ਲਈ ਰਵਾਨਾ ਕਰ ਦਿੱਤਾ ਜਾਂਦਾ ਹੈ। ਨਨਕਾਣਾ ਸਾਹਿਬ ਪਹੁੰਚਣ ਤੇ ਗੁਰਦੁਆਰਾ ਸਾਹਿਬ ਦੀਆਂ ਰੌਣਕਾਂ, ਹਰ ਪਾਸੇ ਸਿੰਘਾਂ ਦੀਆਂ ਰੰਗ ਬਿਰੰਗੀਆਂ ਪੱਗਾਂ ਤੇ ਬੀਬੀਆਂ ਦੇ ਰੰਗ ਬਿਰੰਗੇ ਦੁਪੱਟਿਆਂ ਨਾਲ ਮਾਹੌਲ ਵਿੱਚ ਖੁਸ਼ੀਆਂ ਦੇ ਰੰਗ ਬਿਖਰੇ ਪਏ ਹਨ। ਕੋਈ ਗੁਰੂ ਘਰ ਵਿੱਚ ਮੱਥਾ ਟੇਕਣ ਜਾ ਰਿਹਾ ਹੈ, ਕੋਈ ਲੰਗਰ ਹਾਲ ਵੱਲ ਲੰਗਰ ਛਕਣ ਜਾ ਰਿਹਾ ਹੈ ਤੇ ਕੋਈ ਗੁਰਦੁਆਰਾ ਜਨਮ ਸਥਾਨ ਦੇ ਵਿਸ਼ਾਲ ਵਿਹੜੇ ਵਿੱਚ ਲੱਗੇ ਸਟਾਲਾਂ ਦੀਆਂ ਰੌਣਕਾਂ ਦਾ ਆਨੰਦ ਮਾਣ ਰਿਹਾ ਹੈ। ਗੁਰਦੁਆਰਾ ਜਨਮ ਸਥਾਨ ਦੇ ਅੰਦਰ ਸ਼ਹੀਦ ਗੰਜ ਵਿੱਚ ਦੀਵਾਨ ਲੱਗਾ ਹੋਇਆ ਹੈ ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਤੇ ਸਿੱਖ ਆਗੂ ਜੁੜੇ ਬੈਠੇ ਹਨ ਤੇ ਕੀਰਤਨੀ ਜਥਾ ਕੀਰਤਨ ਕਰ ਰਿਹਾ ਹੈ। ਪਾਕਿਸਤਾਨ ਸਰਕਾਰ ਦੇ ਦੋ ਮੰਤਰੀ ਸਿੱਖ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੀਆਂ ਵਧਾਈਆਂ ਦੇਣ ਲਈ ਆਏ ਹੋਏ ਹਨ।
गुरुद्वारा साहिब दे बाहर इस वेले नगर कीर्तन जिसनूं इत्थे आम बोलचाल विच जुलूस कहा जांदा है दी तैयारी हो रही है। कुछ श्रद्धालु सिंह पालकी सजा रहे हैं ते बाकी आपो अपने अंदाज विच नगर कीर्तन विच शामिल होने लई जत्थे तैयार कर रहे हैं। नगर कीर्तन ननकाणा साहिब दी मुख सड़क तो लंघदा होया सारे गुरुद्वारियां विच हाजरी भरदा होया अगे वधदा है। आपो अपने मन की मौज के मुताबिक कोई खुशी का इजहार गिद्धा पा के करता है, कोई धमाल पा के ते कोई गतका खेड के। हथी प्यार दे दीवे बालन मथे टेकन दिल नू संभालन ओदो कट जावन दुख सारे जदो होवन दर्शन दीदारे। नगर कीर्तन के बाजारों चो लंघते हुए लोग अपने मकाना ते दुकाना दी छतां ते खड़ के संगतां दे दर्शन करते हैं। वर्खा करते हैं ते मठियाईयां वंडते हैं। इस मौके ते शहर दी मुस्लिम वसों भी दुनिया भर तो आए अपने सिख भैणां भरावां दीआं खुशियां में शामिल होण लई हुम हुमा के अपने घरां तो बाहर निकलदी है ते नगर कीर्तन दे सारे रूट ते सड़कां दे दोहां पासे आ खड़दी है। ननकाणा साहिब दी हदूद विच पैंदे सारे गुरद्वारियां विच हाजरी भरन तो बाद नगर कीर्तन फिर वापस गुरद्वारा जन्म स्थान आ जांदा है। मत देखन दिल नू संभालन ओदो कट जावन दुख सारे जद होवन दर्शन दीदारे। ਇੱਥੇ ਆ ਕੇ ਅਰਦਾਸ ਉਪਰੰਤ ਸਮਾਪਤ ਹੁੰਦਾ ਹੈ। ਸੂਰਜ ਡੁੱਬਣ ਤੋਂ ਬਾਅਦ ਜਦੋਂ ਸਜਾਵਟਾਂ ਤੇ ਕਿਤੇ ਰੰਗ ਬਿਰੰਗੀਆਂ ਚੱਤਰੀਆਂ ਖੁਸ਼ੀਆਂ ਦੇ ਰੰਗ ਹਵਾ ਵਿੱਚ ਬਿਖੇਰ ਰਹੀਆਂ ਹੁੰਦੀਆਂ ਹਨ, ਖੁਸ਼ੀਆਂ ਦੀਆਂ ਇਹ ਘੜੀਆਂ ਅੱਧੀ ਰਾਤ ਨੂੰ ਕਿਤੇ ਜਾ ਕੇ ਆਪਣੇ ਸਿਖਰ ਤੇ ਪਹੁੰਚ ਕੇ ਸਮਾਪਤ ਹੁੰਦੀਆਂ ਹਨ।